वाहिगुरु जी का खालसा, वाहिगुरु जी की फतेह। लो जी, बीबी नाले तो गेड़ा मारना है, इन्हें भी मेरा कोई अंब ता ही डिग गया सवेरी। तो नाले बीबी कहते भी तेल चढ़ती धुप लग जाती है भी चंगी होंगी है, चलो चढ़ती धुप ये रोज़ धुप ही रखी है ना। नाले हूँ 15 दिन तो बहुत उपर हो गया अपना ये तेल बनाए नू, फिर भी कहते भी गरमैश ची रखना चाहिए तेल हो गए भी 25 दिन हो गए, तो फिर भी इनू गरमैश ची रखना। जे बाई चांस धुप नहीं हैगी तो कोई निघी चीज में शॉल हो गया जां कोई जराब च पा के, तो चलो अपनी वड्डी है ना शीशी तो आप जराब च पा के भी रख सकते हैं। अज नहीं है बीबी थोड़ा कोई भी अंब, आ देखो बीबी आ अंब तो डिगे ना एडा वड्डा ना, मैं रोज देख के जानी है। हाँ फिर जेडे डिगदे ने उन्हां दा ही पा लांगे है ना। हाँ फिर तो इन्ने मिठे हो गए तो तोड़न भी नहीं जी करदा। हाँ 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 हूँ तो बस इन्होंने तोतिया ने आने लग गया ना, वह देखो बैठा उधर कंध ते वह बैठे अनारा ते उधर आंटी के घरे यूम करके दिखाव उड़ गए, वह बैठा एक एडी दूरों शायद ना दिसदा होवे ते। हाँ जी ते बस हूँ अंबा ते आने लग जाना तोतिया ने। हाँ किन्ने आ देखो तोते। लो जी अज अपने घर आई हुई है बीबी होना दी छोटी भैन जाने के भूआ जी, जिमें मैं राणी भैन नू अपनी भैन मानती हाँ, ऐ बीबी होनी भी अपनी ननद नू ने जवाकों वांगू ही पालिया होया बीबी होना ने। तो बीबी होनी वड्डे सीगे दस दो भी। हाँ वो तो ये तो 12 साल दी थी। अच्छा दूई जिहड़ी छोटी है वो 8 साल दी थी जो विआह होया बीबी होना दा। भूआ जी ये वाले जेडे अज थोनू मिलवावांगे 12 साल दे सीगे, ते जेडे कुक भूआ जी लचकाणी वाले दिखाउने हुंने आ वो कहिंदे 8 साल दे सीगे। हाँ जी हाँ ते हले इन्हां दे विआह नहीं सी होए जदों साडे दादी जी दी डैथ हो गई सी, फिर बीबी ते बापू जी मासी जी होना ताया जी होना ने सारा कुछ रल मिल के इन्हां दा। हाँ हाँ भी बहुत ज्यादा प्यार कर दिया ने, अज थोनू मिलवाने अगे भी तुसी वैसे मिले हुए हो भूआ जी नूं पर हुण आए हुए ने है ना, सानू ऐ भी चलो दुआरे फिर मिलवा दीए नाले सवेर सवेर दा कर लीए। असी चाह बना के रखा है सी अंदर, नाले थोड़े नाल गल्लां बातां मारांगे नाले हुण चाह पी लैणगे। बीबी नूं तेल दा ज्यादा फिकर रहिंदा भी मेरी नूह दा तेल कितें अंदर ही ना पिया रह जावे, भी साजरे ही कम नबेड़दा आथणे चक लईदा। ये फिर मेरे भैन भाई पुछणगे एदे विच ना आपां ने पाई हुई है राई कलौंजी मेथे भुल गई मेथे कलौंजी ते नारियल दा तेल एक अरिंडी दा तेल, ये चार चीजा पा के आपां ने बनाया होया। ये जेड़ा कई मेरे भैन भाई कह दिंदे ने भी पुणना आपां ने ना पुणना नहीं हैगा सगा ते विच तां वधिया पिया उहदा असर होर होई जांदा है ना। हाँ जी एदी आपां शेयर कीती हुई है वीडियो ਤਾਂ ਤੁਸੀਂ ਉਹਦੇ ਵਿੱਚ ਖੋਲ ਕੇ ਦੇ ਸਕਦੇ ਹੋ, ਪਿਛਲੀਆਂ ਚੈੱਕ ਕਰ ਲਿਓ। ਇੰਨਾ ਸੋਹਣਾ ਸਵੇਰ ਦਾ ਆਹ ਤਾਂ ਠੰਡੀ ਠੰਡੀ ਹਵਾ ਚੱਲ ਰਹੀ ਆ, ਬੱਦਲਵਾਈ ਹੋਈ ਪਈ ਆ। ਹਾਂਜੀ ਚਲੋ ਠੀਕ ਆ ਜੀ, ਹੁਣ ਅੰਦਰ ਜਾ ਕੇ ਆਪਾਂ ਪੀਏ ਚਾਹ, ਨਾਲੇ ਭੂਆ ਜੀ ਨਾ ਆ ਰਹੇ ਸੀਗੇ ਆ ਗਏ ਹੋਣਗੇ, ਤੁਹਾਨੂੰ ਉਹਨਾਂ ਨੂੰ ਮਿਲਵਾਉਂਦੇ ਹਾਂ। ਚਲੋ ਚੱਲੀਏ ਅੰਦਰ। ਲਓ ਜੀ ਅੱਜ ਆਏ ਹੋਏ ਨੇ ਸਾਡੇ ਭੂਆ ਜੀ ਨਿਰਮਾਣੇ ਵਾਲੇ, ਚਾਹ ਪੀ ਰਹੀ ਹੈ ਇਹਨੇ ਬੀਬੀ ਹੋਣੀ। ਇਹ ਨਾ ਰਾਤ ਆ ਗਏ ਸੀ ਭੂਆ ਜੀ ਹੋਣੀ, ਰਾਤ ਹਨੇਰਾ ਹੋ ਗਿਆ ਸੀਗਾ, ਸ਼ਵਿੰਦਰ ਜਾ ਕੇ ਲੈ ਕੇ ਆਏ ਸੀਗੇ ਗੁਰਕੀਰਤ ਦੇ ਪਾਪਾ, ਅਤੇ ਹੁਣ ਚਾਹ ਪੀ ਰਹੀਆਂ ਨੇ ਸਵੇਰੇ ਮਾਸੀ ਭੂਆ ਜੀ ਨੂੰ ਨਾ ਥੋੜ੍ਹਾ ਜਿਹਾ ਉੱਚਾ ਸੁਣਦਾ ਸਾਡਿਆਂ ਨੂੰ। ਇਹ ਬੀਬੀ ਹੋਣਾਂ ਦੀ ਤੀਜੀ ਭੈਣ ਆ ਗਈ, ਜਿਵੇਂ ਮੈਂ ਰਾਣੀ ਭੈਣ ਉਹਨਾਂ ਨੂੰ ਭੈਣ ਕਹਿ ਦਿੰਦੀ ਹਾਂ ਹੈ ਨਾ, ਅਤੇ ਇਹਨਾਂ ਦਾ ਵੀ ਆਪਸ 'ਚ ਬਹੁਤ ਜ਼ਿਆਦਾ ਪਿਆਰ ਹੈ ਜਿਵੇਂ ਸਾਡਾ ਆਨੰਦ ਭਰਜਾਈ ਦਾ। ਹੋਰ ਭੂਆ ਜੀ ਭੂਆ ਜੀ ਕਹਿੰਦੇ ਹਾਂ ਭੂਆ ਜੀ ਥੋੜ੍ਹਾ ਜਿਹਾ ਨਾ ਉੱਚਾ ਸੁਣਦਾ ਤਾਂ ਕਰਕੇ ਥੋੜ੍ਹਾ ਉੱਚੀ ਬੋਲ ਕੇ ਗੱਲ ਕਰਨੀ ਹੈ ਜੀ। ਹਾਂਜੀ ਹਾਂ ਉਹ ਤਾਂ ਹੈਗਾ ਹੀ ਆ। ਹਾਂ ਹਾਂਜੀ ਹਾਂ ਬਾਹਰ ਖੇਤਾਂ 'ਚ ਤਾਂ ਹੈਗਾ ਹੀ ਆ।
ਲੋਈ ਸਵੇਰੇ ਸਵੇਰੇ ਚਾਹ ਨਾਲ ਕੁਛ ਖਾ ਕੇ ਫਿਰ ਤਸੱਲੀ ਹੋ ਜਾਂਦੀ ਹੈ, ਟਕਿਆਈ ਨਾਲ ਕੰਮ ਕਰੀ ਜਾਂਦਾ ਬੰਦਾ। ਕਿਉਂ ਬੀਬੀ? ਪਰ ਬੀਬੀ ਤਾਂ ਨਹੀਂ ਖਾਂਦੀ, ਕਹਿੰਦੇ ਬੀਬੀ ਨੂੰ ਨਹੀਂ ਆਦਤ ਹੈਗੀ ਸਵੇਰੇ ਚਾਹ ਨਾਲ ਕੁਛ ਖਾਣ ਦੀ। ਅਸੀਂ ਤਾਂ ਸਾਰੇ ਜਣੇ ਲੈ ਲੈਂਦੇ ਹੁੰਦੇ ਹਾਂ, ਅਤੇ ਨਹੀਂ ਫਿਰ ਮਾਸੀ ਦਾ ਕਹਿਣਾ ਫਿਰ ਥੋੜ੍ਹਾ ਜਿਹਾ ਨਹੀਂ ਡੋ ਪੈਣ ਲੱਗ ਜੇ ਰੋਟੀ ਲੇਟ ਹੋ ਜਾਂਦੀ ਆ। ਫਿਰ ਐਂ ਹੁੰਦਾ ਵੀ ਸਵੇਰ ਤੋਂ ਸਾਜਰੇ ਤੋਂ ਉੱਠੇ ਹੁੰਦੇ ਹਾਂ, 4:15 ਵਜੇ ਉੱਠ ਖੜਦੇ ਹਾਂ ਜੀ ਅਸੀਂ, ਅਤੇ ਪਾਠ ਵਗੈਰਾ ਕਰ ਲਈਦਾ, ਹੈ ਨਾ, ਸੈਰ ਕਰ ਲਈਦੀ ਆ। ਹਾਂ, ਬਿਸਕਿਟ ਵਗੈਰਾ ਜਿਵੇਂ ਹੁੰਦਾ, ਹਾਂ ਕੋਈ ਫਰੂਟ ਪਿਆ ਹੁੰਦਾ ਉਹ ਲੈ ਲਈਦਾ। ਜਾਣੀ 9:30-9 ਵਜੇ ਅਸੀਂ ਸਵੇਰ ਦੀ ਰੋਟੀ ਖਾ ਲੈਂਦੇ ਹਾਂ ਹਾਜ਼ਰੀ। ਹਾਂਜੀ ਹਾਂਜੀ, ਉਹ ਤਾਂ ਹੈਗਾ ਹੀ ਆ, ਉਹ ਕੰਮ ਧੰਦੇ, ਕੱਪੜੇ ਕੱਪੜੇ ਧੋਣੇ ਕਰਨੇ। ਲਓ ਜੀ, ਮਾਸੀ ਨੇ ਆਪਦਾ ਰਸ ਕੌਲੀ 'ਚ ਚੂਰ ਲਿਆ, ਵਿੱਚ ਪਾ ਲਈ ਚਾਹ, ਹੁਣ ਚਮਚੇ ਨਾਲ ਖਾਂਦੇ ਨੇ। ਜਿਵੇਂ ਹੁਣ ਜੇ ਡੋਬ ਕੇ ਖਾਣ ਚਾਹ ਦੇ ਵਿੱਚ, ਫਿਰ ਉਹ ਨਾ ਦੰਦੀ ਨਹੀਂ ਵੱਢੀ ਜਾਂਦੀ ਹੈਗੀ, ਚੱਬਿਆ ਨਹੀਂ ਆਉਂਦਾ। ਹਾਂਜੀ ਹਾਂ, ਫਿਰ ਐਂ ਚੂਰ ਕੇ ਖਾ ਲੈਂਦੇ ਨੇ। ਅੰਬ ਤਾਂ ਭੂਏ ਝੜੀ ਜਾਂਦੇ ਨੇ, ਤੁਸੀਂ ਕਹਿੰਦੇ ਸੀ ਅੰਬ ਝੜੀ ਜਾਂਦੇ ਨੇ ਗੇ, ਹੋਰ ਮੀ ਆਹ ਕੀ ਆ, ਹਨੇਰੀ ਆ ਜਾਂਦੀ ਹੈ ਇਹਦੇ ਨਾਲ ਡਿੱਗ ਜਾਂਦੇ ਨੇ। ਨਹੀਂ, ਅੰਬ ਤਾਂ ਇੰਨੇ ਮਿੱਠੇ ਨੇ ਨਾ ਇਹਦੇ, ਬਹੁਤ ਜ਼ਿਆਦਾ ਮਿੱਠੇ ਨੇ। ਕੀ ਹਾਂ, ਆਹੋ ਵੀ ਲੱਗਿਆ ਨਾ ਰਹਿ ਜੇ ਭੋਰਾ। ਇਹਨਾਂ ਜੀ ਆਪਣੀ ਰਾਣੀ ਭੈਣ ਦੀ ਗੱਲ ਕਰ ਰਹੇ ਨੇ। ਕਹਿੰਦੇ ਕਹਿੰਦੇ ਜਦੋਂ ਰਾਣੀ ਛੋਟੀ ਹੁੰਦੀ ਸੀਗੀ, ਕਹਿੰਦੇ ਕਹਿੰਦੇ ਡੱਬਾ ਭਰ ਲੈਂਦੀ ਸੀ ਪਾਣੀ ਦਾ, ਵੀ ਜਦੋਂ ਸਾਰਾ ਅੰਬ ਖਾ ਕੇ ਗੁਠਲੀ ਵੱਚ ਜਾਂਦੀ ਸੀ, ਉਹਨੂੰ ਪਾਣੀ 'ਚ ਡੋਬ ਡੋਬ ਕੇ ਚਿੱਟੀ ਕੱਢ ਦਿੰਦੀ। ਹੁਣ ਵੀ ਉਹਨੂੰ ਬਹੁਤ ਵਧੀਆ ਲੱਗਦੀ ਆ, ਕਹਿ ਦਿੰਦੀ ਆ ਅੰਬ ਤਾਂ ਚਾਹੇ ਮੈਨੂੰ ਰਹਿਣ ਦਿਓ ਆ ਗੁਠਲੀ ਦੇ। ਹਾਂਜੀ, ਨਾ ਕਹੀ ਜੇ ਕੋਈ ਘਰ 'ਚ ਫਰੂਟ ਲਿਆਉਣਾ ਹੁੰਦਾ। ਲਓ ਜੀ, ਇਹ ਪ੍ਰਿੰਸ ਐਂਡ ਰਾਣੀ ਵਲੌਗਸ ਵਾਲੇ ਰਾਣੀ ਭੈਣ ਦੀ ਗੱਲ ਕਰ ਰਹੇ ਨੇ ਆਪਣੀ ਨਣਦ ਦੀ, ਉਹਨਾਂ ਨੂੰ ਤਾਂ ਤੁਸੀਂ ਜਾਣਦੇ ਹੀ ਹੋ ਸਾਰੇ, ਇੰਨੇ ਅੰਬ ਪਸੰਦ ਨੇ ਉਹਨਾਂ ਨੂੰ। ਕਹਿੰਦੇ ਹੁਣ ਵੀ ਜੇ ਕੋਈ ਕਹੂਗਾ ਵੀ ਮੈਂ ਫਲਾਣਾ ਫਰੂਟ ਖਾਣਾ, ਧਿਮਕਾ ਖਾਣਾ, ਕਹਿੰਗੀ ਮੈਂ ਤਾਂ ਕਹਿੰਦੀ ਮੈਂ ਤਾਂ ਅੰਬ ਖਾਣਾ। ਹਾਂ, ਹੋਰ ਖਾ, ਉਹ ਤਾਂ ਹੈਗਾ। ਜਮੋਲੇ? ਹਾਂਜੀ ਹਾਂ, ਇਹ ਭੂਆ ਜੀ ਨਾ ਚੂਹੜਪੁਰ ਦੀ ਗੱਲ ਕਰਦੇ ਨੇ ਆਪਣੇ ਪਿੰਡ ਦੀ। ਕਹਿੰਦੇ ਜਦ ਅਸੀਂ ਛੋਟੀਆਂ ਹੁੰਦੀਆਂ ਸੀਗੀਆਂ, ਕਹਿੰਦੇ ਅਸੀਂ ਵੀ ਜਮੋਲੇ ਚੁੱਕ ਚੁੱਕ ਕੇ ਇੰਨੇ ਖਾਂਦੇ ਹੁੰਦੇ। ਗੁਰਦੁਆਰਾ ਸਾਹਿਬ ਨਾ ਰਾੜੇ ਆਏ, ਤੁਹਾਨੂੰ ਕਿੰਨਾ ਵਾਰੀ ਆਪਾਂ ਨੇ ਸੰਤ ਈਸ਼ਰ ਸਿੰਘ ਜੀ ਮਹਾਰਾਜ ਦਾ ਦਵਲਾਨ ਗੁਰਦੁਆਰਾ ਉੱਥੇ ਦੇ ਦਰਸ਼ਨ ਕਰਾਏ ਨੇ, ਉੱਥੇ ਦੀ ਗੱਲ ਕਰਦੇ ਨੇ ਭੂਆ ਜੀ। ਹਾਂਜੀ ਹਾਂ ਹਾਂ ਹਾਂ, ਤਾਂ ਹੈਗਾ ਹੀ ਆ। ਹੋਰ ਭੂਆ ਜੀ, ਹੋਰ ਗੱਲ ਸੁਣਾ ਦਿਓ ਕੋਈ ਇੱਕ ਅੱਧੀ। ਹਾਂ, ਅਮਰੂਦ ਚੀੜਾ ਹੁੰਦਾ ਇਹ ਵੀ, ਤਾਂ ਮੈਂ ਅੱਗੇ ਵੀ ਕਈ ਵਾਰੀ ਵੀਡੀਓ ਦੇ ਵਿੱਚ ਦੱਸਿਆ, ਜਿਵੇਂ ਹੁਣ ਗੁਰਕੀਰਤ ਹੋਣੀ ਸਕੂਲੋਂ ਜਾਂਦੇ ਹੁੰਦੇ ਸੀਗੇ, ਅੰਮ੍ਰਿਤ ਅਮਰੂਦ ਦੇ ਟਾਣੇ ਤੇ ਚੜ ਕੇ ਬਹਿ ਜਾਂਦਾ ਹੁੰਦਾ ਸੀ। ਮੇਰੇ ਦੀਦੀ ਤੇ ਵੀਰੇ ਦਾ ਆਉਣ ਦਾ ਟਾਈਮ ਹੋ ਗਿਆ। ਹਾਂਜੀ, ਕੌਣ ਮੈਂ? ਹਾਂ ਮੈਨੂੰ ਤੋੜਿਆ ਹੋਇਆ ਵਧੀਆ ਲੱਗਦਾ ਭੂਆ ਜੀ, ਜੇ ਟੁੱਟਿਆ ਹੋਇਆ ਪਿਆ ਹੋਵੇ, ਚਾਹੇ ਘੰਟਾ ਪਹਿਲਾਂ ਦਾ ਹੀ ਟੁੱਟਿਆ ਹੋਇਆ, ਉਹ ਨੀ ਸਵਾਦ ਲੱਗਦਾ ਆਪਦੇ ਹੱਥ ਨਾਲ ਤੋੜਿਆ ਹੋਇਆ। ਹਾਂ,
बूटा उत्थे उन्हें दिता सी। लो जी भूआ जी कि जागते रोटी खा रहे ने गे। लस्सी लै ली जी नाल, मासी जी लस्सी नहीं लेंदे, मासी ने दही लै ली। करेले बनाए हुए सीगे। अज आपां ने मिस्सी रोटी नहीं बनाई हैगी, ते आपां ने कणक दीआं रोटियां नाल करेला लस्सी हुण हाजरी छक रहे ने, असीं हले खाणी आ। मैं ते गुरकीर दे पापा हुण खावांगे, न्याणे हले पए ने। तुहानूं पता न्याणिआं नूं मौजां लग्गीआं होईआं ने। एक आ देख लो, हुण तुहानूं पता ही आ खुशखबरी मिल गई, कहिंदे 12वीं दे पेपर ओह हो गए भी कैंसल हो गए। न्याणिआं दा तां चौं नहीं चक्किआ जा रिहा हैगा, इन्ने खुश ने। ऐ नहीं पता भी पढ़ाई का किन्ना नुकसान हो रहा देख लो, है ना। ओही तो हैगा, हाँ सही गल आ भी सानू पढ़ना नहीं पिया। यह तो ऐ कहंदे ने साडे वास्ते लक्की डे आ, लक्की साल आ। ऐ नहीं पता हैगा भी दुनिया ते की विपता हुई हुई है। न्याणे तो न्याणे ही हुंदे रहे, है ना। हाँ तो फिर ना न्याणे कौन कहे। लो हाँ तो हैगा ही, सही गल आ। वाहिगुरु जी का खालसा, वाहिगुरु जी की फतेह।